ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਦਿਨ ਹੈਗਾ ਜੀ ਬੁੱਧਵਾਰ ਦਾ, ਅਤੇ ਆਪਣੇ ਕੰਮ ਤਕਰੀਬਨ ਨਿਬੜ ਗਏ ਨੇ। ਟਾਈਮ ਹੋ ਗਿਆ 9:45 ਹੋ ਗਏ, ਸਾਰੇ ਕੰਮ ਨਿਬੜ ਗਏ। ਕੱਪੜੇ ਧੋ ਤੇ ਆਪਾਂ ਨੇ, ਝਾੜੂ ਪੋਚਾ ਹੋ ਗਿਆ, ਸਾਰੇ ਜਣੇ ਚਲੇ ਗਏ। ਹਰਸ਼ਪ੍ਰੀਤ ਕਾਲਜ ਚਲੀ ਗਈ, ਅਤੇ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਚੱਲ ਰਿਹਾ ਸਰਪੰਚੀ ਦਾ ਪ੍ਰੋਸੈਸ। ਸਰਦਾਰ ਜੀ ਅਤੇ ਪਿੰਦਰ ਅੱਜ ਆਪਣਾ ਪਿੰਡ ਦੇ ਵਿੱਚ ਜੈਂਟਸ ਦਾ ਹੈਗਾ ਜੀ ਰਾਊਂਡ। ਆਪਾਂ ਨੂੰ ਪਹਿਲਾਂ ਚੋਰ ਨਿਸ਼ਾਨ ਦੀ ਵੇਟ ਕਰ ਰਹੇ ਸੀਗੇ, ਅਤੇ ਤਾਂ ਕਰਕੇ ਨਹੀਂ ਗਏ। ਪਹਿਲਾਂ ਸੰਡੇ ਦਾ ਰੱਖਿਆ ਸੀ, ਫਿਰ ਕੈਂਸਲ ਕਰਨਾ ਪੈ ਗਿਆ। ਅਤੇ ਬੱਚੇ ਸਾਡੇ ਸਕੂਲ ਤੋਂ ਛੁੱਟੀ ਮਾਰ ਰਹੇ ਨੇ, ਇੰਨਾ ਜ਼ਿਆਦਾ ਉਹਨਾਂ ਨੂੰ ਚਾਅ ਹੋਇਆ ਪਿਆ। ਸਵੇਰੇ 5 ਵਜੇ ਅਸੀਂ ਸੁੱਤੇ ਪਏ ਸੀ, ਆਪ ਉੱਠ ਕੇ ਚਲੇ ਗਏ। ਕਿਉਂ ਉੱਥੇ ਹੁਣ ਹੈ ਨਾ ਵੀ ਰੋਟੀ ਪਾਣੀ ਦਾ ਲੰਗਰ ਦਾ ਪ੍ਰਬੰਧ ਹੋ ਗਿਆ, ਕਰਤਾ ਸਟਾਰਟ ਕੱਲ੍ਹ, ਸਾਰਾ ਤਕਰੀਬਨ ਫਾਈਨਲ ਹੀ ਹੈ, ਇਹਨਾਂ ਦੀ ਜ਼ਿੰਮੇਵਾਰੀ ਹੈ। ਅਤੇ ਇਹ ਚਾਚੂ ਦੀ ਸਪੋਰਟ 'ਚ ਪੂਰਾ ਫਿਰਦੇ ਨੇ, ਬਹੁਤ ਜ਼ਿਆਦਾ ਚਾਅ ਬੱਚਿਆਂ ਨੂੰ। ਪਰ ਪਰਮਾਤਮਾ ਅੱਗੇ ਇਹੀ ਬੇਨਤੀ ਹੈ ਹੈ ਨਾ ਵੀ ਬੱਚਿਆਂ ਦਾ ਚਾਅ ਜਿਹੜਾ ਪੂਰਾ ਹੋ ਜੇ, ਅਤੇ ਨਾਲੇ ਸਾਡਾ ਵੀ ਵਧੀਆ ਲਾਣੇ ਦਾ ਜਿਹੜਾ ਕੰਮ ਹੈ, ਅਸੀਂ ਵਧੀਆ ਕੋਸ਼ਿਸ਼ ਕਰ ਰਹੇ ਹਾਂ, ਕੋਸ਼ਿਸ਼ ਪੂਰੀ ਹੈ ਜੀ। ਅੱਗੋਂ ਜੇ ਪਰਮਾਤਮਾ ਸਾਥ ਦੇਊਗਾ ਤਾਂ ਕੋਈ ਚੱਕਰ ਨਹੀਂ, ਇਹ ਤਾਂ ਹੈ ਨਾ ਆਉਂਦੀ ਜਾਂਦੀ ਚੀਜ਼ ਹੈ, 5 ਸਾਲਾਂ ਨੂੰ ਫੇਰ ਆ ਜਾਣਗੀਆਂ। ਪਰ ਆਪਦੇ ਬਗਾਨੇ ਦਾ ਪਤਾ ਲੱਗ ਜਾਂਦਾ ਹੁੰਦਾ ਉੱਥੇ ਵੀ ਕੌਣ ਨਾਲ ਖੜਦਾ ਕੌਣ ਨਹੀਂ ਖੜਦਾ। ਸਾਡੇ 60-70 ਸਾਲ ਤੋਂ ਜਿੱਥੋਂ ਤੱਕ ਵੀ ਸਾਨੂੰ, ਜਿੱਥੇ ਤੱਕ ਸਾਡੀ ਪੀੜ੍ਹੀ ਦਾ ਪਤਾ, ਵੀ ਕੋਈ ਵੀ ਸਾਡਾ ਨਾ ਕੋਈ ਮੈਂਬਰ ਬਣਿਆ ਸੀਗਾ, ਨਾ ਕੋਈ ਸਰਪੰਚ ਇਲੈਕਸ਼ਨ ਵਗੈਰਾ ਦਾ ਕਿਸੇ ਨੂੰ ਵੀ ਕੋਈ ਇੰਨਾ ਉਹ ਨਹੀਂ ਸੀ। ਸਾਡੇ ਪਿਛਲੀ ਵਾਰ ਮੈਂਬਰ ਬਣੇ ਸੀਗੇ ਸਾਹਮਣੇ ਚਾਚਾ ਜੀ ਦਾ ਮੁੰਡਾ, ਜਿਹੜਾ ਇਸ ਵਾਰ ਪੰਚਾਇਤੀ ਚੋਣ ਦੇ ਵਿੱਚ ਵੀ ਹਿੱਸਾ ਪਾ ਲਿਆ। ਚਲੋ ਪਰਮਾਤਮਾ, ਉਹਦਾ ਮੈਂਬਰ ਤਾਂ ਸਰਬਸੰਮਤੀ ਨਾਲ ਹੀ ਬਣ ਗਏ ਸੀਗੇ, ਅਤੇ ਸਰਪੰਚ ਦੀ ਚੋਣ ਹੈ ਜਿਹੜੀ ਉਹ ਤੁਹਾਨੂੰ ਪਤਾ ਵੀ ਕੁਛ ਕੁ ਪਿੰਡਾਂ ਦੇ ਵਿੱਚ ਹੋ ਸਕਦੀ ਹੈ। ਮੈਨੂੰ ਨਹੀਂ ਪਤਾ ਸੀ ਵੀ ਕਿਤੇ ਹੋ ਗਈ, ਪਰ ਮੈਨੂੰ ਜਿਹੜੀ ਮੈਂ ਵੀਡੀਓ ਪਾਈ ਸੀਗੀ ਉਹਦੇ ਵਿੱਚ ਕਮੈਂਟ ਆਏ ਨੇ ਭੈਣਾਂ ਦੇ ਵੀ ਕਈ ਪਿੰਡਾਂ 'ਚ ਹੋ ਗਈ। ਚਲੋ ਵਧੀਆ ਗੱਲ ਹੈ ਜੀ, ਲੜਾਈ ਝਗੜੇ ਤੋਂ ਬਚ ਗਏ, ਖਰਚੇ ਤੋਂ ਬਚ ਗਏ, ਹੈ ਨਾ। ਪਰ ਹੁਣ ਜਿੱਥੇ ਨਹੀਂ ਹੋ ਰਹੀ ਸਰਬਸੰਮਤੀ, ਉੱਥੇ ਹੈ ਨਾ ਬੰਦਾ ਕਰ ਵੀ ਕੀ ਸਕਦਾ। ਹੁਣ ਆਪਾਂ ਸਾਰੇ ਪਿੰਡ ਨੂੰ ਨਹੀਂ ਨਾ ਆਪਦੀ ਗੱਲ ਸਮਝਾ ਕੇ ਉਹਨਾਂ ਨੂੰ ਉਹ ਕਰ ਸਕਦੇ, ਸਭ ਦੇ ਆਪਦੇ ਆਪਦੇ ਵਿਚਾਰ ਹੁੰਦੇ ਨੇ। ਕੋਈ ਗੱਲ ਨਹੀਂ ਜੀ, ਆਪਦੀਆਂ ਹੈ ਨਾ ਵੀ ਰਜਾਮੰਦੀ ਦੇ ਨਾਲ ਪਿਆਰ ਦੇ ਨਾਲ ਚੋਣਾਂ ਲੜੋ, ਕਿਸੇ ਨਾਲ ਲੜਨ ਦੀ ਲੋੜ ਨਹੀਂ। ਕੋਈ ਨਾ ਜਿਹਨੂੰ ਵੋਟਾਂ ਵੱਧ ਗਈਆਂ ਉਹ ਜਿੱਤ ਜੂਗਾ, ਇੱਕ ਜਣਾ ਹੀ ਜਿੱਤਦਾ ਹੁੰਦਾ ਜੀ, ਜੇ ਦੋ ਖੜੇ ਨੇ ਹੈ ਨਾ ਤਾਂ ਦੋਨੋਂ ਤਾਂ ਜਿੱਤਦੇ ਨਹੀਂ ਹੁੰਦੇ। ਲੜਾਈ ਨਾ ਕਰੋ ਕਿਸੇ ਦੇ ਵਿਰੁੱਧ, ਕੋਈ ਸਾਜ਼ਿਸ਼ਾਂ ਨਾ ਕਰੋ, ਸਿੱਧੀ ਆਪਦੀ ਇਮਾਨਦਾਰੀ ਨਾਲ ਚੋਣ ਲੜੋ, ਅਤੇ ਬਾਕੀ ਪਰਮਾਤਮਾ ਦੀ ਮਰਜ਼ੀ ਹੈ। ਜੇ ਪਰਮਾਤਮਾ ਸਾਥ ਦੇਊਗਾ ਤਾਂ ਕੋਈ ਨਹੀਂ ਖੁਸ਼ ਕਰ ਸਕਦਾ। ਆਪਦੀ ਇਮਾਨਦਾਰੀ ਨਾਲ ਆਪਦਾ ਕੰਮ ਜਿਹੜਾ ਸ਼ੁਰੂ ਕੀਤਾ ਜੀ, ਉਹਨੂੰ ਆਪਾਂ ਪੂਰਾ ਕਰੀਏ। ਸਾਡੇ ਬੱਚੇ ਚਲੇ ਗਏ, ਅਤੇ ਹਰਸ਼ਪ੍ਰੀਤ ਆਊਗੀ 2 ਵਜੇ, ਹਜੇ ਕੱਲ੍ਹ ਨੂੰ ਛੁੱਟੀ ਮਾਰਨਗੀਆਂ ਗੁੜੀਆ। ਬਾਕੀ ਕੁੜੀਆਂ ਨੂੰ ਥੋੜ੍ਹਾ ਜਿਹਾ ਨਾ, ਜੇ ਅਸੀਂ ਜਾਵਾਂਗੇ ਤਾਂ ਉਹ ਨਾਲ ਜਾਂਦੀਆਂ ਨੇ, ਇਕੱਲੀਆਂ ਕੁੜੀਆਂ ਜਾ ਵੀ ਨਹੀਂ ਸਕਦੀਆਂ। ਅਸੀਂ ਸ਼ਾਮ ਨੂੰ ਹੀ ਜਾ ਆਉਂਦੇ ਹੁੰਦੇ ਹਾਂ, 1-2 ਘੰਟੇ। ਬਾਕੀ ਅੱਜ ਹੁਣ ਚਾਹੁੰਦੇ ਹਾਂ ਜੀ 2-3 ਵਜੇ ਮੁੜ ਆਵਾਂਗੇ, ਫਿਰ ਉਸ ਤੋਂ ਬਾਅਦ ਕੱਲ੍ਹ ਨੂੰ ਦੇਖਾਂਗੇ। ਕੱਲ੍ਹ ਨੂੰ ਤਾਂ ਗੁੜੀਆਂ ਨੂੰ ਰੱਖ ਲਾਂਗੇ, ਸਾਰਾ ਦਿਨ ਹੀ ਲੱਗ ਜੂਗਾ। ਹੁਣ ਮੈਂ ਕੱਪੜੇ ਪ੍ਰੈਸ ਕਰਦੀ ਹਾਂ, ਅਤੇ ਅੱਜ ਤਾਂ ਸਰਦਾਰ ਜੀ ਵੀ ਚਲੇ ਗਏ ਪਿੰਡ, ਨਹੀਂ ਉਹਨਾਂ ਨੂੰ ਥੋੜ੍ਹਾ ਬਹੁਤੀ ਗਿਰੀ ਆ ਜਾਂਦੀ ਹੈ, ਤਾਂ ਕਰਕੇ ਉੱਥੇ ਉਹਨਾਂ ਨੂੰ ਹੋ ਜਾਂਦਾ ਵੀ ਟਾਈਮ ਲੱਗ ਜਾਂਦਾ। ਅੱਜ ਮੈਂ ਉਹਨਾਂ ਨੂੰ ਜਾਣ ਨਹੀਂ ਦਿੱਤਾ, ਧੱਕੇ ਨਾਲ ਛੁੱਟੀ ਮਰਵਾਤੀ ਉਹਨਾਂ ਨੇ ਵੀ ਤੁਸੀਂ ਅੱਜ ਉੱਥੇ ਜਾਓ। ਵੈਸੇ ਤਾਂ ਹੈ ਨਾ ਵੀ ਸਾਡਾ ਪਿੰਦਰ ਸਾਰਿਆਂ ਦੇ ਬੱਚੇ ਤਾਂ ਅਲੱਗ ਹੁੰਦੇ ਨੇ, ਜਿਹੜੇ ਵੱਡਿਆਂ ਦੀ ਆਪਦੀ ਜਗ੍ਹਾ ਹੁੰਦੀ ਹੈ ਉਹ ਅੱਡ ਹੁੰਦੀ ਹੈ। ਅਤੇ ਇਦੋਂ ਪਹਿਲਾਂ ਥੋੜ੍ਹਾ ਮੋਟਾ ਟਾਈਮ ਅੱਜ ਸ਼ਾਮ ਸਵੇਰੇ 1 ਘੰਟਾ ਲਾ ਕੇ ਆ ਜਾਂਦੇ ਸੀ, ਅਤੇ ਅੱਜ ਚਲੋ ਚਲੇ ਗਏ। ਜੇ ਟਾਈਮ ਨਾਲ ਨਿਬੜ ਗਿਆ ਤਾਂ 2 ਘੰਟੇ ਜੀਰੀ ਵਗੈਰਾ ਆ ਗਈ, ਕੋਈ ਤਾਂ ਜਾ ਆਉਣਗੇ ਮੰਡੀ 'ਚ, ਨਹੀਂ ਚੱਲ ਸਰ ਜੂਗਾ। ਹੁਣ ਆਪਾਂ ਚੱਲਦੇ ਹਾਂ ਜੀ, ਹੁਣ ਆਪਣੇ ਰਹਿ ਗਏ ਜੀ 4 ਦਿਨ ਹੋ ਗਏ, ਅੱਜ ਹੋ ਗਈ ਜੀ 9 ਤਰੀਕ, 15 ਦੀਆਂ ਵੋਟਾਂ ਨੇ, ਆਪਣਾ 13 ਤੱਕ ਦਾ ਪ੍ਰੋਸੈਸ ਆ ਹੁਣ ਡੇਲੀ ਦਾ। ਅਤੇ ਕੋਸ਼ਿਸ਼ ਕਰਿਆ ਕਰਾਂਗੇ ਜੀ ਵਿੱਚ ਦੀ ਟਾਈਮ ਕੱਢ ਕੇ ਆਪਾਂ ਬਲੌਗ ਬਣਾ ਪਾ ਦਿਆ ਕਰੀਏ। ਹੁਣ ਮੈਂ ਕੱਪੜੇ ਪ੍ਰੈਸ ਕਰਦੀ ਹਾਂ, ਨਹਾਉਂਦੀ ਹਾਂ, 10:30 ਦਾ ਭੈਣਾਂ ਦਾ ਟਾਈਮ ਰੱਖਿਆ ਹੋਇਆ ਵੀ 10:30 ਵਜੇ ਨੂੰ ਤਿਆਰ ਹੋ ਜਾਓ। ਅਤੇ ਸਾਡੇ ਕੋਲ ਹੁਣ ਸਾਧਨ ਕੋਈ ਨਹੀਂ ਹੁੰਦਾ, ਕਿਉਂ ਗੁੜੀਆ ਜਾਂਦੀਆਂ ਨੇ, ਸਕੂਟਰੀਆਂ ਸਾਡੀਆਂ ਲੈ ਜਾਂਦੀਆਂ ਨੇ, ਅਤੇ ਸਾਨੂੰ ਵਿਚਾਰਿਆਂ ਨੂੰ ਉਹਨਾਂ ਨੂੰ ਲੈ ਕੇ ਵੀ ਜਾਣਾ ਪੈਂਦਾ, ਛੱਡ ਕੇ ਵੀ ਜਾਣਾ ਪੈਂਦਾ ਪਿੰਡੋਂ, ਇੰਨਾ ਜ਼ਿਆਦਾ ਉਹ ਹੋਇਆ ਪਿਆ। ਨਹੀਂ ਅਸੀਂ ਆਪਦੇ ਆਪਦੇ ਸਾਧਨ 'ਤੇ ਵਗ ਜਾਂਦੇ ਹੁੰਦੇ ਹਾਂ ਜਦੋਂ ਹੁੰਦੇ ਨੇ, ਹੁਣ ਬੱਚਿਆਂ ਗੁੜੀਆਂ ਦੇ ਸਕੂਲ ਲੱਗਦੇ ਨੇ, ਕਾਲਜ ਲੱਗਦੇ ਨੇ, ਇਸ ਕਰਕੇ ਔਖਾ ਹੋ ਜਾਂਦਾ। ਅਤੇ ਚਲੋ ਜੀ, ਟਾਈਮ ਹੋ ਗਿਆ 10:00, 10:30 ਦਾ ਟਾਈਮ ਹੈ, ਅਤੇ ਮੈਂ ਕੱਪੜੇ ਪ੍ਰੈਸ ਕਰਦੀ ਹਾਂ। ਉਸ ਤੋਂ ਬਾਅਦ ਹੋ ਸਕਿਆ ਜੇ ਵੀ ਉੱਥੇ ਦਾ ਥੋੜ੍ਹਾ ਮੋਟਾ ਆਪਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਬਲੌਗ ਬਣਾਇਆ ਗਿਆ ਮੈਂ ਬਣਾਉਂਗੀ, ਪਰ ਹਜੇ ਅਸੀਂ ਨਾ ਇੰਨਾ ਜ਼ਿਆਦਾ ਉਹ ਨਹੀਂ ਕਰ ਰਹੇ ਹਜੇ। ਬਾਕੀ ਉੱਥੇ ਥੋੜ੍ਹੇ ਜਿਹੇ ਬੰਦੇ ਜ਼ਿਆਦਾ ਹੁੰਦੇ ਨੇ, ਪਿੰਡ ਦੇ ਸਾਰੇ ਪਿੰਡ ਦੇ ਵਿੱਚ ਔਖਾ ਹੋ ਜਾਂਦਾ ਹੈ ਨਾ ਕੈਮਰਾ ਨੂੰ, ਹੈ ਨਾ। ਬਾਕੀ ਕੋਸ਼ਿਸ਼ ਕਰਾਂਗੇ ਵੀ ਜੇ ਉੱਥੇ ਇਕੱਲੀਆਂ ਭੈਣਾਂ ਹੋਈਆਂ, ਅੱਜ ਬੰਦਿਆਂ ਦਾ ਰਾਊਂਡ ਹੈ, ਜੇ ਉਹ ਪਿੰਡ 'ਚ ਚਲੇ ਗਏ ਤਾਂ ਆਪਾਂ ਤੁਹਾਨੂੰ ਥੋੜ੍ਹੀ ਮੋਟੀ ਵੀਡੀਓ ਜਿਹੜੀ ਸ਼ੇਅਰ ਕਰਾਂਗੇ। ਚਲੋ ਜੀ, ਆਪਾਂ ਰੈਡੀ ਹੁੰਦੇ ਹਾਂ, ਅਗਲਾ ਬਲੌਗ ਤੁਹਾਨੂੰ ਦਿਖਾਵਾਂਗੇ, ਜਿਵੇਂ ਦਾ ਵੀ ਆਪਣਾ ਵਿਊ ਹੋਊਗਾ ਜੀ। ਚਲੋ ਜੀ, ਆਪਾਂ ਰੈਡੀ ਹੋ ਗਏ, 10:30 ਹੋ ਗਏ, ਮਨ ਕਰੇ 11:15 ਹੋ ਜਾਣਗੇ ਆਪਾਂ ਨੂੰ ਜਾਂਦੇ ਕਰਦੇ।
देखो जी आप मैं दूसरी बार सूट पाया मास्टर्ड कलर का है विदाउट लाइनिंग वटर कॉटन के उपर आपने वर्क करवाया जी। दो फुलावर इस तरह नैक के उपर रहेंगे जी, तीन इस तरह सेंटर के अपनी चैसट से आ गए, तो दो फेर नीचे थोड़ा जहा चाकों तो नीचे आ गए, तो तीन घेर के उपर इस तरह बांह के उपर इस तरह का फुलावर मिलूंगा। तो आपने प्योर पैंबर का रखे जी ये दुपट्टा, तो ये ना ये भी आप दुपट्टे भी इस तरह छोटे छोटे सूट मांगू जिमें सूट के छोटे छोटे फुलावर बने हुए हैं, मैरून कलर के फुलावर बना के मैरून कलर की लेस दिती हुई है। चलो जी हुण आपां रेडी हो गए, तो तुसीं ने जे विदाउट लाइनिंग सूट बने हुए जी ये मेरा तुसीं ने रेडी करवाना किसी संथैटिक फैब्रिक ते करवाना उते भी करवा सकते हो, तो जे तुसीं भी विदाउट लाइनिंग वाले ते करवाना उते भी करवा सकते हो। चलो जी आपां मेरा ख्याल विच फोन भी आई जांदा, भैणां हो गईआं हुण रेडी आपां चलदे आं। चलो जी अज जेंट्स सारे पिंड दे विच राउंड है उन्होंने, तो काफ़ी कट्ठ है उधर गए हुए बच्चे उन्होंने, असी ब्लॉग नहीं बनाया सी लेट हो गए जी, वो पहला चले गए, ये अपना पोस्टर छपाया हुआ जी बहुत वधिया लग्या, तो इस तरह का अपना इतने प्रबंध किया हुआ जी, वधिया भैणा ने इतने अज अपने दफ्तर के कब्जा कर लिया। इस तो पहला चार पाँच दिन इतने जेंट्स ही होंगे तो भैणा नहीं आई, फिर सानू भी इस तरह हो गया भी इतने जी असी जावे तो ही भैन आनगियाँ नहीं, फिर उन्होंने बंद देख के वो भी वापस मुड़ जाते हैं, वधिया सहयोग दे रही ने सारे जने। हाँ जी हाँ जी ना उधर मासी पड़ाने चाची बन गए पकौड़े सारे ठीक है, हाँ पानी कच रखे थे ठीक है। चलो जी साढ़े पांच हो गए, सवेरे आए से भी दो बजे मुड़े आवेंगे, उत्थे इन्ना टाइम लग गया ज्यादा, तो साढ़े पांच हो गए असी साढ़े दस बजे दे गए हुए हैं, तो बिच दीपिंदर मंझा बन गया थी, सरदार जी भी आ गए वह भी पिंडी ने, वो घंटा की गए थी अज बस थोड़ा जहा कम करके आ गए सी, हुण वो उत्थे रहणगे नेरे तक 9 बज जाणगे, तो मैं मंझा नूं पानी पिआउनी आ धार कढूंगी, तो सब्जी देखनी हजे कादी है कल तो अपना सब्जी पानी का उत्थे चल पू कम, अज हुण कुछ तो पकौड़े पकौड़े नाल रजे बैठे ने, थोड़ी मोटी रोटी खाणगे इन्नी कड़ी खाणगे, हुण मैं धार कढ़दी आ ते नहाऊंगी चिप चिप करदे होए पिआ, पता नहीं क्यों इतकी तो गर्मी भी नहीं घटन दा नाम लैंदी, एक थोड़ा जहा भी नवे कपड़े पाया करके अपन कंफर्टेबल नहीं रहा है ना, तो भी औखा हो जाता है। मझा अपन एक तो कहनी होनी पता नहीं सानू केरा मन के किधर भग जाते हैं मुड़ के कोई आता ही नहीं, पी लिया चलो एक पता नहीं मूँह नाल खुलदियां ने रस्सी रुस्सी नाल बननियां पैंदियां ने बड़ा कम अलझा लैंदियां ने। चलो आई हाई ओहो उत्ते पानी क्यों पाइया ने, मैं हुण इन्हां नूं पानी पिया के ते सन्नी ते आपां पा देंगे होर दाना फिर खा लैनी है, मैं नहा के धार कढ़ूंगी
अपनी बुरी कट्टी की सीट बदलती उधर बगी हूँ ना इधर थोड़ी नीवी खोली थी कद घट कर दी थी इधर वधिया हूँ यह कद कर जूगी हमेशा भी झाकदी होंगे ने जो आने भी अज तो सेती आ गए रात बेचारियों बड़ा लेट हो गए। चलो जी पी के पानी भजलो भजलो आ कपड़े आप धो गए सवेरे जिन्ने क होंगे ने हूँ मैं नाल होंगी धो दें नहीं पता कदों भजना पै जी है ना फिर औखा हो जाता तो जवाक जो एम भी नहीं पता भी कि मंग लैन भी असं आ नहीं पाना आ पाने हूँ आप इधर देखो अज असी फिर सानू छड़न वाले तो लेट आते उतो स्कूटरियाँ चक के भजे आए सरदार जी मोटरसाइकिल गए हुए हैं। चलो जी हूँ आप पानी इस तो बाद मैं नहाऊंगी नहा के रसोई का हाल देखने वाला की हाल है तुसी करो इस ब्लॉग नाल इंजॉय तो परमात्मा अगे दुआ करो भी अपना जिहड़ा सरपंच है जित जे तो बाकी मिलदे आ कल दे ब्लॉग नाल तद तक दे लई सत श्री अकाल जी।